ਦੋਸਤੋ, ਛੋਟੇ ਜਾਨਵਰ ਨੇ ਮਾਸ਼ਾਅੱਲਾ, ਇਹਨਾਂ ਦੇ ਕੋਲ ਕਾਫੀ ਤਾਦਾਦ ਦੇ ਵਿੱਚ, ਤੇ ਇਹਨਾਂ ਕੋਲੋਂ ਰੇਟ ਸ਼ੇਟ ਲੈਣੇ ਆ ਕਿ ਕੀ ਰੇਟ ਸ਼ੇਟ ਆ? ਅਸਲਾਮ ਅਲੈਕਮ। ਵਾਲੇਕੁਮ ਸਲਾਮ ਜੀ। ਵੀਰ, ਕੀ ਡਿਮਾਂਡ ਆ ਇਹਦੀ? ਇਹ ਕੋਈ 12,000 ਦਾ ਲਾਲਾ ਜੀ, ਕੋਈ 13,000 ਦਾ ਜੀ। 12,000 ਦਾ, 13,000 ਦਾ, ਤੇ ਕਿਹੜੀਆਂ ਕਿਹੜੀਆਂ ਨਸਲਾਂ ਆਪਣੇ ਕੋਲ ਖੜੀਆਂ? ਇਹ ਸਾਈਵਾਲ ਨਸਲ ਹੈਗੀ, ਕ੍ਰਾਸ ਹੈਗੀ ਜੀ। ਕ੍ਰਾਸ ਵਿੱਚ ਕਿਹੜੇ ਆ? ਉਹ ਪਰੇ ਖੜੀਆਂ। ਅੱਛਾ, ਆ ਜਿਹੜੇ ਸਾਹਮਣੇ ਆ ਕ੍ਰਾਸ ਵਿੱਚ ਹੈਗੀ ਆ? ਹਾਂਜੀ, ਇਹ ਸਾਈਵਾਲ ਕ੍ਰਾਸ ਹੈ। ਸਾਈਵਾਲ ਕ੍ਰਾਸ ਵਿੱਚ ਇਹਨਾਂ ਦੇ ਕਿੰਨੇ ਕਿੰਨੇ ਪੈਸੇ ਆ? ਇਹ ਵੱਛੀਆਂ ਦੇ ਕੋਈ 14,000 ਮੰਗ ਲੈਂਦੇ ਆ, 13,000, 14,000, 15,000, ਤੇ ਦੇ ਕੇ ਮੁੜ ਕੇ ਕਿੰਨੇ ਚ? 5,000, 6,000। ਹਾਂ, ਕੀ ਇਹ ਚੋਰੀ ਦਾ ਮਾਲ ਆਇਆ? ਕਿੰਨੇ ਤੱਕ ਵੈਸੇ ਵੇਚਦੇ, ਕਿੰਨੇ ਤੱਕ ਐਡਾ ਕੁ ਬੱਚਾ, ਯਾਨੀ ਕਿ ਜਿਹੜਾ ਬੱਚਾ ਖੜਾ? ਸਹੀ ਸਹੀ ਰੇਟ ਦੱਸੀ, ਯਾਨੀ ਕਿ ਜੇ ਇਹ ਮਿਲ ਜਾਂਦਾ ਤੁਹਾਨੂੰ 11,000 ਦਾ, 12,000 ਦਾ, ਇੱਥੇ ਤੱਕ ਮਿਲ ਜਾਂਦਾ। ਯਾਨੀ ਕਿ 7-8,000 ਦਾ ਸੀਨ ਕੋਈ ਨਹੀਂ? ਨਹੀਂ, ਉਹ ਇਹਨਾਂ ਦੀਆਂ ਉਮਰਾਂ ਕਿੰਨੀਆਂ ਕਾ? ਇਹ ਕੋਈ 15 ਦਿਨਾਂ ਦਾ ਹੈਗਾ, ਕੋਈ 7-8 ਦਿਨਾਂ ਦਾ, ਇੰਨੇ ਇੰਨੇ ਦਿਨਾਂ ਦਾ। ਪੱਠੇ ਤੇ ਹਲੇ ਖਾਂਦੇ ਨਹੀਂ ਇਹ? ਮੂੰਹ ਮਾਰਦੇ ਆ ਪੱਠਿਆਂ ਨੂੰ, ਅਜੇ ਪੱਠੇ ਨਹੀਂ ਖਾਂਦੇ। ਤੇ ਇਹਨਾਂ ਨੂੰ ਪਾਲਣਾ ਕਿੱਦਾਂ ਫਿਰ? ਦੁੱਧ ਪਿਲਾ ਕੇ? ਹਾਂ, ਦੁੱਧ ਪਿਲਾਈਦਾ, ਨਿਬਲਾ ਨਾ। ਅੱਛਾ, ਆ ਜਿਹੜਾ ਬੱਚਾ, ਆ ਬੱਚਾ ਵੱਛੀ ਹੈ? ਇਹ ਵੱਛੇ ਆ, ਪਰਲੇ ਸਾਰੀਆਂ ਵੱਛੀਆਂ ਵਾ। ਅੱਛਾ, ਆ ਜਿਹੜੀ ਲਾਈਨ ਆ ਸਾਰੀ ਆ ਵੱਛੀਆਂ ਦੀ? ਇਹ ਸਾਰੇ ਵੱਛੀਆਂ ਦੇ, ਉਹ ਕੱਟੇ ਖੜੇ ਆ ਸਾਰੇ। ਉਧਰ ਕੱਟੇ ਵੀ ਹੈਗੇ? ਆਹੋ। ਤੇ ਵੱਛੀ ਵੱਛੀ ਮਹਿੰਗੀ, ਬੱਚਾ ਮਹਿੰਗਾ? ਵੱਛੇ, ਉਹ ਵੱਛੀਆਂ ਮਹਿੰਗੀਆਂ ਹੁੰਦੀਆਂ ਨੇ। ਵੱਛੀਆਂ ਮਹਿੰਗੀਆਂ। ਆ ਜਿਹੜੇ ਆ ਬਲੈਕ ਕਲਰ ਚ ਆ, ਇਹ ਕਿਹੜੀ ਨਸਲ ਹੈ? ਇਹ ਕ੍ਰਾਸ ਆ ਗਿਆ। ਕ੍ਰਾਸ? ਹਾਂ, ਉਸ ਤੇ ਸਾਈਵਾਲ ਕ੍ਰਾਸ ਹੈ। ਸਾਈਵਾਲ ਕ੍ਰਾਸ ਹੈ। ਇਹਦੀ ਕੀ ਡਿਮਾਂਡ ਹੈ ਇਹਦੀ? ਇਹਦਾ ਮੰਗਦੇ ਆ 12,500 ਰੁਪਏ। 12,500? ਹਾਂਜੀ। ਆ ਅੱਗੇ ਆ ਜਾਓ। ਕੱਟਾ ਕੱਟੇ? ਇਹ ਕੱਟੇ ਆ। ਕੱਟੇ ਆ? ਹਾਂਜੀ, ਕੱਟੀਆਂ ਵੀ ਹੁੰਦੀਆਂ, ਲੇਕਿਨ ਅੱਜ ਕੱਟੇ ਆ। ਅੱਜ ਕੱਟੇ ਆ। ਇਹਦਾ ਕੱਟੇ ਦਾ ਕੀ ਰੇਟ ਆ? ਹਾਂਜੀ, ਕੀ ਰੇਟ ਆ ਇਹਦਾ ਕੱਟੇ ਦਾ ਜੀ? ਹਾਂਜੀ, ਕੱਟੇ ਦਾ ਸਿਰਫ 8,000 ਰੁਪਏ ਮੰਗਦੇ ਆ। 8,000 ਰੁਪਏ? ਹਾਂਜੀ, 8,000 ਰੁਪਇਆ ਨਾ ਵੀ ਨਾ ਕਰ। ਅੱਛਾ, 8,000 ਰੁਪਇਆ ਇਹਦਾ? ਹਾਂਜੀ। ਇਹ ਸਸਤਾ ਵਾ ਬੱਚਿਆਂ ਦੀ? ਹਾਂਜੀ, ਇਹ ਸਸਤੇ ਹੁੰਦੇ। ਇਹਦੀ ਕੀ ਵਜ੍ਹਾ? ਇਹਦੀ ਇਹ ਵਜ੍ਹਾ ਹੈ ਕਿ ਜੀ, ਇਹ ਮੱਝਾਂ ਦੇ ਫਲ, ਗਾਵਾਂ ਦੇ ਫਲ ਜਿਹੜੇ ਉਹ ਮਹਿੰਗੇ ਹੁੰਦੇ ਆ। ਗਾਵਾਂ ਦੇ ਫਲ ਮਹਿੰਗੇ? ਹਾਂਜੀ, ਸਹੀ ਹੋ ਗਿਆ। ਤੇ ਆਹ ਜਿਹੜਾ, ਇਹਦੇ ਕੀ ਡਿਮਾਂਡ ਆ? ਇਹਨਾਂ ਸਾਰਿਆਂ ਦੇ, ਤਿੰਨਾਂ ਦੇ ਇੱਕ ਹੀ ਹੈਗਾ ਜੀ। ਕਿੰਨਾ ਕਿੰਨਾ? 8,000 ਜੀ। ਫਾਈਨਲ? ਹਾਂਜੀ, ਨਹੀਂ ਵੱਧ ਘੱਟ ਕਰ ਲਈਦਾ, ਫਾਈਨਲ ਨਹੀਂ। ਮਾਸ਼ਾਅੱਲਾ ਸਾਰਾ ਮਾਲ ਬੈਠਾ ਛੋਟਾ। ਜ਼ਿਆਦਾ ਤੋਂ ਜ਼ਿਆਦਾ ਕਿੰਨੀ ਉਮਰ ਤੱਕ ਹੁੰਦਾ ਤੁਹਾਡੇ ਕੋਲ ਜਾਨਵਰ? ਕੋਈ ਕੋਈ ਇੱਕ ਦਿਨ ਦਾ ਵੀ ਆ ਜਾਂਦਾ ਵਾ ਵਿੱਚ। ਇੱਕ ਦਿਨ ਦਾ? ਹਾਂਜੀ। ਉਹਨੂੰ ਸਾਂਭਦੇ ਕਿੱਦਾਂ? ਸਾਹਮਣੇ ਜਿੱਦਾਂ ਦੁੱਧ ਪਿਲਾਈਦਾ। ਦੁੱਧ ਪਿਲਾ ਕੇ? ਹਾਂਜੀ। ਅੱਛਾ, ਆਹ ਜਿਹੜੀਆਂ ਬੈਠੀਆਂ, ਇੱਧਰ ਸਾਰੀਆਂ ਬੱਚੀਆਂ ਹੈ? ਹਾਂ, ਇਹ ਸਾਰੀਆਂ ਹੀ ਬੱਚੀਆਂ ਵਾ। ਨੰਬਰ ਨੰਬਰ 4 ਦਿਨਾਂ ਦੀ ਹੈਗੀ, 4-5 ਦਿਨਾਂ ਦੀ ਆ ਜਿਹੜੀ ਮੂੰਹ ਮਾਰਦੀ ਪਈ। ਇਹ ਆਹ ਵਾਲੀ? ਹਾਂ, ਛੋਟੀ ਬੱਚੀ। ਇਹ 4-5 ਦਿਨ ਦੀ? ਆਹੋ, ਇੰਨੇ ਦਿਨਾਂ ਦੀ ਆ। ਅੱਛਾ, ਹਾਂਜੀ। ਤੇ ਇਹਦਾ, ਇਹਦੀ ਕੀ ਕੀਮਤ ਆ ਇਹਦੀ? ਇਹਦਾ ਮੰਗਦੇ ਆ 12,500 ਰੁਪਈਆ। 12,500? ਹਾਂਜੀ, ਆ ਨਿੱਕੀ ਬੱਚੀ ਦਾ। ਤੇ ਜਿਹੜੇ ਵੱਡੇ ਆ ਥੋੜੇ ਜਿਹਾ, ਉਹਨਾਂ ਦੇ ਉਹ ਮਹਿੰਗੇ ਆ? ਉਹ ਮਹਿੰਗੇ ਆ, ਕੋਈ 13,000 ਦੀ, 14,000 ਦੀ ਬੱਚੀ ਦਾ। ਉਹ ਯਾਨੀ ਕਿ ਜਿਹੜੇ ਸੰਭਲੇ ਹੋਏ ਆ? ਹਾਂਜੀ, ਸਹੀ ਹੋ। ਜਿੱਦਾਂ ਇਹ ਜਿਹੜੀ ਖੜੀ ਹੈ, ਇਹਦਾ ਕਿੰਨਾ ਮੰਗਣਾ? 10,000 ਰੁਪਏ। 10,000 ਰੁਪਏ? ਹਾਂਜੀ, ਸਹੀ ਹੋ ਗਿਆ। ਨੰਬਰ ਸ਼ੰਬਰ ਹੈ ਆਪਣੇ ਕੋਲ? ਹਾਂਜੀ, ਨੰਬਰ ਹੈਗਾ ਜੀ। ਨੰਬਰ ਬੋਲੋ। ਨੰਬਰ 0304 69-88 305। ਨਾਮ ਕੀ ਹੈ? ਨਾਮ ਆਸ਼ਕ ਅਲੀ। ਆਸ਼ਕ ਅਲੀ ਆਪ ਕਿੱਥੇ ਆ? ਉਹ ਆਸ਼ਕ ਅਲੀ ਲਾਹੌਰ ਆ। ਲਾਹੌਰ ਗਿਆ? ਹਾਂਜੀ। ਚਲੋ ਠੀਕ ਹੋ ਗਿਆ, ਬੜੀ ਮਿਹਰਬਾਨੀ ਸਰ। ਇੱਕ ਦੁਬਈ ਹੈ। ਅੱਛਾ ਸਰ, ਦੱਸੋ ਇਹਨਾਂ ਦੇ ਰੇਟ ਕੀ ਕੀ ਹੈਗੇ ਆ? ਇਹ ਜੀ 10,000 ਤੋਂ ਲਾਦਾ 18,000 ਦੀ ਕਰ ਹੈ ਜੀ। 18,000 ਤੱਕ? ਹਾਂਜੀ। ਆ ਜਿਹੜਾ ਬੈਠਾ ਹੈ, ਕਿੰਨੇ ਕਿਦਾ ਆਪਣੇ ਕੋਲ? ਇਹ ਆਪਣੇ ਕੋਲ 12,000 ਦਾ ਜੀ। 12,000 ਦਾ? ਹਾਂਜੀ। ਆ ਜਿਹੜਾ ਖੜਾ ਹੈਗਾ, ਇਹ 10,000 ਦਾ? 10,000 ਦਾ। ਇਹ ਨਸਲਾਂ ਕਿਹੜੀਆਂ ਹੈ? ਇਹ ਜੀ ਸਾਈਵਾਲ ਨਸਲ ਹੈ। ਸਾਈਵਾਲ? ਇਹ ਸਾਈਵਾਲ ਨਸਲ ਹੈ ਜੀ। ਹਾਂਜੀ ਹਾਂਜੀ, ਇਹ ਸਾਈਵਾਲ ਹੈ। ਸਾਈਵਾਲ ਨਸਲ ਹੈ। ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ? ਇਹਨਾਂ ਤਕਰੀਬਨ 10 ਦਿਨ, 15 ਦਿਨ। 10 ਦਿਨ, 15 ਦਿਨ, ਛੋਟੇ ਹੀ ਆ ਹਲੇ। ਹਾਂਜੀ। ਆਹ ਜਿਹੜਾ, ਇਹਦੇ ਇਹਦੀ ਕੀ ਡਿਮਾਂਡ ਆ ਜਿਹੜਾ? ਇਹ 12,500 ਦਾ ਜੀ। 12,500 ਦਾ? ਹਾਂਜੀ।
ਅੱਛਾ ਯਾਰ ਤੁਸੀਂ ਰੇਟ ਵਾਵਾ ਦੱਸਦੇ ਆ, ਮੁੜ ਕੇ ਡਿਸਕਾਊਂਟ ਕਿੰਨਾ ਕੁ ਕਰਦੇ ਇਹਨਾਂ? ਅਸੀਂ 1500 ਛੱਡ ਦਿੰਦੇ ਹਾਂ ਜੀ। 1500 ਯਾਨੀ ਕਿ 3-4 ਹਜ਼ਾਰ ਦੀ ਗੁੰਜਾਇਸ਼ ਨਹੀਂ ਹੈਗੀ? ਨਹੀਂ, 3-4 ਦੀ ਨਹੀਂ ਹੈਗੀ। ਅੱਛਾ ਆਹ ਜਿਹੜੇ ਆਹ ਚਿੱਟਾ ਕਾਲਾ ਖੜਾ ਆ ਜਿਹੜਾ, ਇਹ ਚਿੱਟੀ ਕਾਲੀ ਵੱਛੀ ਹੈ 16,000 ਦੀ। ਇਹ 16,000 ਦੀ, ਇਹਦੀ ਉਮਰ ਕਿੰਨੀ ਕੁ ਹੈ ਇਹਦੀ? ਇਹਦੀ ਉਮਰ ਉਸੀ 10-12 ਦਿਨ ਜੀ। ਅਤੇ ਨਸਲ ਕਿਹੜੀ ਹੈ ਇਹ? ਇਹ ਜੀ ਚੋਲਸਤਾਨੀ ਹੈ। ਚੋਲਸਤਾਨੀ ਹੈ? ਹਾਂਜੀ। ਸਹੀ ਹੋ ਗਿਆ। ਉਹ ਕੱਟੀਆਂ ਵੀ ਆਪਣੀਆਂ ਉੱਧਰ? ਹਾਂਜੀ ਹਾਂਜੀ, ਕੱਟੀਆਂ ਹੀ ਆਪਣੀ। ਮਾੜਾ ਜਿਹਾ ਕੱਟੀਆਂ ਦਾ ਰੇਟ ਦਿਓ ਤਾਂ। ਕੱਟੀਆਂ ਵੀ ਹੈ ਕਿ ਕੱਟੇ ਹੀ ਹੈ? ਹਾਂਜੀ ਕੱਟੀਆਂ ਵੀ ਹੈ। ਕੱਟੀਆਂ ਹੀ ਹਨ, ਕੱਟੇ ਹੀ ਹਨ। ਆਹ ਜਿਹੜੀ ਹੈ ਕੱਟੀ ਕੱਟਾ? ਹਾਂਜੀ। ਆਹ ਬੈਠੀ ਜਿਹੜੀ ਆ ਕੱਟੀ ਆ ਕਿ ਕੱਟਾ? ਇਹ ਕੱਟਾ ਜੀ। ਕੀ ਪੈਸੇ ਮੰਗਦੇ? 5,500 ਦਾ ਜੀ। 5,500 ਦਾ? ਹਾਂਜੀ। ਇਹਦੀ ਉਮਰ ਕਿੰਨੀ ਕੁ ਹੈ ਇਹਦੀ? ਇਹਦੀ ਉਮਰ ਹੋਣੀ ਹੈ ਤਕਰੀਬਨ 8-7 ਦਿਨ। 8-7 ਦਿਨ। ਆਹ ਜਿਹੜਾ ਸਾਹਮਣੇ ਖੜਾ ਇਹਦੀ ਕੀ ਡਿਮਾਂਡ ਆ? ਇਹਦੀ ਡਿਮਾਂਡ ਹੈ ਜੀ 7,500। 7,500 ਯਾਨੀ ਕਿ ਜਿਹੜਾ ਥੋੜੇ ਵਾਵਾ ਦਿਨਾਂ ਦਾ ਹੁੰਦਾ, ਯਾਨੀ ਉਹਦੀ ਜ਼ਿਆਦਾ ਕੀਮਤ ਹੈ, ਜਿਹਨੂੰ ਤੁਸੀਂ 4 ਦਿਨ ਸੰਭਾਲਿਆ ਹੁੰਦਾ। ਹਾਂਜੀ ਹਾਂਜੀ, ਉਹ ਜ਼ਿਆਦਾ, ਉਹਦੇ ਜ਼ਿਆਦਾ ਪੈਸੇ। ਨੰਬਰ ਸ਼ੰਬਰ ਹੈ ਆਪਣੇ ਕੋਲ? ਹਾਂਜੀ ਨੰਬਰ ਹੈ, ਮੋਬਾਈਲ ਨੰਬਰ, ਜੇ ਕਿਸੇ ਭਰਾ ਨੂੰ ਤੁਹਾਡਾ ਮਾਲ ਪਸੰਦ ਆ ਜਾਵੇ ਹਾਂਜੀ ਤੇ ਬੰਦੇ ਕਹਿਣ ਵੀ ਸਾਨੂੰ ਚਾਹੀਦਾ, ਹਾਂਜੀ ਤੇ ਤੁਹਾਡੇ ਨਾਲ ਬੰਦੇ ਰਾਬਤਾ ਕਰ ਲੈਣ। ਕਰ ਲੈਣ ਜੀ। ਮੋਬਾਈਲ ਨੰਬਰ ਹੈ ਤੇ ਨੰਬਰ ਦੱਸ? 0308-8739-316। ਨਾਮ ਕੀ ਆਪਣਾ ਜੀ? ਨਾਮ ਆਪਣਾ ਅੱਲਾ ਦਿੱਤਾ ਬਾਈ ਦੇ ਨਾਂ ਨਿਆਜ਼। ਭਾਈ ਨਿਆਜ਼ ਤੇ ਕਿਹੜੇ ਸ਼ਹਿਰ ਦੇ? ਇੱਥੋਂ ਦੇ ਲੁੱਟਣ ਦੇ ਹੀ ਹੋ? ਬੂਰੇ ਵਾਲੇ। ਬੂਰੇ ਵਾਲੇ ਜੀ। ਚਲੋ ਠੀਕ ਹੋ ਗਿਆ ਸਰ, ਬੜੀ ਮਿਹਰਬਾਨੀ।